ਔਰ ਖਾਲਸਾ ਵਾਹਿਗੁਰੂ ਫਤਿਹ। ਚੱਕਾ ਜੰਗ ਦੀ ਤਿਆਰੀ ਲਈ ਲਾਮਬੰਦੀ ਬਣੀ ਜਾ ਰਹੀ। ਸਭ ਤੋਂ ਮੂਰਖ ਉਹਨੇ ਕਿਸਾਨ ਲਾਲ ਬੱਗਾਂ ਵਾਲੇ ਹਰੀਆਂ ਬੱਗਾਂ ਵਾਲੇ ਡਿੱਗੀ ਖੁੱਤੇ ਤੋਂ ਗੁੱਸਾ ਘੁਮਿਆੜ ਤੇ ਅਤੇ ਮੋਦੀ ਦਾ ਕੁਛ ਵਿਗਾੜ ਨਹੀਂ ਸਕਦੇ ਅਤੇ ਲੋਕਾਂ ਨੂੰ ਤੰਗ ਕਰਦੇ ਨੇ। ਇਹਨਾਂ ਨੂੰ ਫੜ ਕੇ ਕੁੱਟੋ, ਇਹਨਾਂ ਨੂੰ ਅਕਲ ਆਵੇ। ਅੱਗੇ ਆ ਗਿਆ ਜੀ ਸਜਾਵਟੀ ਮੱਛੀਆਂ ਦਾ ਮੇਲਾ 28 ਨੂੰ। ਚਲੋ ਸ਼ੁਕਰ ਹੈ ਕੋਈ ਚਾਹੀਦੀ ਗੱਲ ਹੋਈ ਹੈ। ਰਸਾਇਣਿਕ ਖ਼ਬਰਾਂ ਨੈਗੇਟਿਵ ਪੜ੍ਹਨ ਮਿਲਦੀਆਂ। ਗੁਰੂ ਅੰਗਦ ਦੇਵ ਵੈਟਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਦੇ ਫਿਸ਼ਰੀਜ਼ ਕਾਲਜ ਵੱਲੋਂ 28 ਜੁਲਾਈ ਨੂੰ ਸਜਾਵਟੀ ਮੱਛੀਆਂ ਮੇਲਾ ਕਰਵਾਇਆ ਜਾ ਰਿਹਾ ਹੈ। ਕਾਲਜ ਦੀ ਡੀਨ ਡਾਕਟਰ ਮੀਰਾ ਡੀ ਆਂਸਰ ਨੇ ਦੱਸਿਆ ਕਿ ਸਜਾਵਟੀ ਮੱਛੀਆਂ ਸਾਡੇ ਆਲੇ ਦੁਆਲੇ ਮਾਹੌਲ ਨੂੰ ਬਿਹਤਰ ਕਰ ਦਿੰਦੀਆਂ ਨੇ ਅਤੇ ਇਹਨਾਂ ਦੀ ਖੂਬਸੂਰਤ ਮੌਜੂਦਗੀ ਨਾਲ ਤਣਾਅ ਵੀ ਘੱਟਦਾ। ਇਸ ਲਈ ਇਹਨਾਂ ਪੰਛੀਆਂ ਦੇ ਸ਼ੌਕੀਨ ਬਤੌਰ ਪਾਲਤੂ ਇਹਨਾਂ ਨੂੰ ਪਾਲਦੇ ਨੇ। ਇਸ ਕਿਸਮ ਦਾ ਪਹਿਲਾ ਮੇਲਾ ਹੋਏਗਾ ਜਿਸ ਵਿੱਚ ਇਸ ਖੇਤਰ ਨਾਲ ਸੰਬੰਧਿਤ ਭਾਈਵਾਲ ਅਤੇ ਰਾਂਝੇ ਵਪਾਰੀ, ਉੱਦਮੀ, ਮੱਛੀ ਪੇਸ਼ੇਵਾਰ, ਮੱਛੀ ਪਾਲਣ ਦੇ ਸ਼ੌਕੀਨ ਅਤੇ ਵਿਦਿਆਰਥੀ ਇੱਕ ਮੰਚ 'ਤੇ ਇਕੱਠੇ ਹੋਣਗੇ। ਇਹ ਮੇਲਾ ਭਾਰਤੀ ਖੇਤੀ ਖੋਜ ਪ੍ਰੀਸ਼ਦ ਵੱਲੋਂ ਵਿੱਤੀ ਸਹਾਇਤਾ ਪ੍ਰਾਪਤ ਪ੍ਰਯੋਗਾਤਮਕ ਸਿੱਖਿਆ ਪ੍ਰੋਗਰਾਮ ਤਹਿਤ ਵਿਦਿਆਰਥੀ ਸਿੱਖਿਆ ਅਧੀਨ ਕਰਵਾਇਆ ਜਾ ਰਿਹਾ। ਪ੍ਰੋਗਰਾਮ ਇੰਚਾਰਜ ਡਾਕਟਰ ਮਨੀਤ ਇੰਦਰ ਕੌਰ ਨੇ ਦੱਸਿਆ ਕਿ ਬੈਚਲਰ ਆਫ ਫਿਸ਼ਰੀ ਸਾਇੰਸ ਦੇ ਵਿਦਿਆਰਥੀਆਂ ਨੂੰ ਇਸ ਵਿੱਚ ਨਿਪੁੰਨ ਕਰਨ ਲਈ ਸਜਾਵਟੀ ਮੱਛੀ ਪਾਲਣ ਦੇ ਨਾਲ ਇਹਨਾਂ ਦੇ ਪ੍ਰਜਨਨ ਅਤੇ ਵਿਭਿੰਨ ਕਿਸਮ ਦੇ ਮੱਛੀ ਰੱਖਣ ਵਾਲੇ ਐਕੁਆਰੀਅਮ ਬਣਾਉਣ ਵਾਲੇ ਸਿੱਖਿਅਤ ਕੀਤਾ ਗਿਆ। ਇਸ ਪ੍ਰੋਗਰਾਮ ਦੀ ਸਫਲਤਾ ਸਹਿਤ ਸੰਪੂਰਨ ਅਤੇ ਵਿਦਿਆਰਥੀ ਸਜਾਵਟੀ ਮੱਛੀਆਂ ਅਤੇ ਸਜਾਵਟੀ ਐਕੁਆਰੀਅਮ ਪੌਦਿਆਂ ਦੀ ਪ੍ਰਦਰਸ਼ਨੀ ਲਗਾਉਣਗੇ ਅਤੇ ਵੇਚਣਗੇ। ਸੋ ਇਹ ਤਰੀਕ ਹੈਗੀ ਜੇ ਨੋਟ ਕਰ ਲਓ, 28 ਜੁਲਾਈ ਅੱਜ ਸ਼ੁੱਕਰ ਹੋਊਗੀ 26, ਅੱਜ ਦੇ ਵਾਰ ਹੈਗਾ ਜੇ ਸੁੱਖ ਨਾਲ ਮੰਗਲਵਾਰ, ਵੀਰਵਾਰ ਯਾਦ ਰੱਖੋ। ਯੂਨੀਵਰਸਿਟੀ ਸਵੇਰੇ 9:10 ਵਜੇ ਪਹੁੰਚ ਜਿਓ ਅਤੇ ਉੱਥੇ ਕਿਸੇ ਗਾਰਡ ਤੋਂ ਪੁੱਛ ਲਿਓ ਕਿ ਮੱਛੀਆਂ ਸਜਾਵਟੀ ਮੇਲਾ ਕਿੱਥੇ ਲੱਗਿਆ। ਮੈਂ ਉੱਥੇ ਆਉਂਗਾ ਅਤੇ ਵੀਡੀਓ ਬਣਾ ਰਿਹਾਗਾ ਬੱਲੇ ਬੱਲੇ। ਉਹਦੀ ਖਬਰ ਹੈ ਜੀ ਕੋਰਟ ਆਗਾ 'ਚ ਪੱਕੇ ਮੋਰਚੇ ਦਾ ਮਹੀਨਾ ਮੁਕੰਮਲ। ਸਭ ਤੋਂ ਮੂਰਖ ਨੇ ਇਹ ਕੌਮਨਿਸਟ ਹਰੀਆਂ ਪੀਲੀਆਂ ਪੱਗਾਂ ਵਾਲੇ, ਇਹਨਾਂ ਨੂੰ ਫੜ ਕੇ ਕੁੱਟੋ। ਥਾਣਿਆਂ 'ਚ ਪੌਦੇ ਲਾ ਕੇ ਵਾਤਾਵਰਨ ਦੀ ਸੰਭਾਲ ਲਈ ਪ੍ਰੇਰਿਆ, ਇਹ ਕੀਤੀ ਸੈਣੀ ਗੱਲ। ਆਈ ਐਪਰੀਸ਼ੀਏਟ GHG ਅਕੈਡਮੀ ਨੇ ਮੱਛੀਆਂ ਨੇ ਰੰਗਾਂ ਨਾਲ ਦਿਖਾਈ ਆਪਣੀ ਕਲਾ। ਵਾਹ ਸ਼ਾਬਾਸ਼ ਮੱਛੀਓ, ਪਾਰਟੀ ਦਿਆਂਗੇ ਤੁਹਾਨੂੰ। ਤਰਕਸ਼ੀਲ ਚੇਤਨਾ ਬਰਫ ਪ੍ਰਕਿਰਿਆ ਸਮਾਪਤ। ਇਹ ਤਰਕਸ਼ੀਲ ਕੋਲੋਂ ਜਿਹੜਾ ਬਚ ਕਿਰਿਆ ਕਰੋ, ਇਹ ਨਾਸਤਕ ਬੰਦੇ ਨੇ ਅਤੇ ਇਹ ਉੱਤੋਂ ਤੋਂ ਢਕਵਾਂਜ ਕਰਦੇ ਨੇ, ਵਿੱਚੋਂ ਨੋਟ ਛਾਪ ਬੰਦੇ ਨੇ, ਬਹੁਤ ਗੰਦੇ ਬੰਦੇ ਨੇ। ਗੰਨੇ ਦੇ ਬੋਤਲ ਬੰਦ ਰਸ ਦੀ ਤਕਨੀਕ ਦੇ ਵਪਾਰੀ ਕਰਨ ਲਈ ਸਮਝੌਤਾ। ਚਲੋ ਸਿਆਣੀ ਗਾੜੀ ਬਿੱਟੂ ਮੁੜ ਬਣੇ ਬਲਾਕ ਕਾਂਗਰਸ ਦੇ ਪ੍ਰਧਾਨ। ਬਿੱਟੂ ਜੀ ਵਧਾਈਆਂ, ਤੁਸੀਂ ਬੰਦੇ ਬੜੇ ਕਾਬਲ ਹੋ। ਆਈ ਐਪਰੀਸ਼ੀਏਟ ਯੂ। 4 ਜਣੇ ਗਾਂਜੇ ਅਤੇ ਬੁੱਕੀ ਸਮੇਤ ਗ੍ਰਿਫਤਾਰ। ਚਲੋ ਚੰਗੇ ਬੰਦੇ ਰੱਬ ਦੇ ਬੰਦੇ ਫੜ ਕੇ ਕੁੱਟੋ। LLB ਦਾ ਨਤੀਜਾ ਸ਼ਾਨਦਾਰ। ਵਧਾਈਆਂ ਵਧਾਈਆਂ ਵਧਾਈਆਂ। ਏਦਾਂ ਨਹੀਂ ਗੱਲ ਬਣਨੀ, ਪਾਰਟੀ ਕਰਨੀ ਪੈਣੀ ਹੈ।